ਲਓ ਜੀ ਵੀਰੋ, ਵਾਸ਼ਿੰਗ ਮਸ਼ੀਨ ਲਾਤੀ ਹੈ ਜੀ। ਇਹ ਨਾ ਆਵਾਜ਼ ਕਰਦੀ ਸੀ ਤੇ ਆਵਾਜ਼ ਦਾ ਕਾਰਨ ਤੁਹਾਨੂੰ ਦੱਸ ਦਿੰਦੇ ਆ। ਇਹਦੀ ਜਦੋਂ ਡਰੇਨ ਪਾਈਪ ਸੀ ਨਾ, ਐਡੀ ਲੰਮੀ ਸੀਗੀ। ਪਹਿਲਾ ਨੰਬਰ ਤਾਂ ਐਡੀ ਲੰਮੀ ਡਰੇਨ ਪਾਈਪ ਨਹੀਂ ਹੋਣੀ ਚਾਹੀਦੀ। ਤੇ ਇਹਦੇ ਅੱਗੇ ਆ ਦੇਖੋ ਬਰੀਕ ਪਾਈਪ ਲਾਈ ਹੈ। ਜਿੰਨੇ ਵੀ ਬਰੀਕ ਪਾਈਪ ਲਾਈ ਹੈ ਉਹ ਲਾ ਦਿਓ, ਠੀਕ ਹੈ। ਇਹ ਵੱਧ ਤੋਂ ਵੱਧ 1.5 ਮੀਟਰ ਤੋਂ ਉੱਤੇ ਪਾਈਪ ਨਹੀਂ ਹੋਣੀ ਚਾਹੀਦੀ ਡਰੇਨ ਵਾਲੀ। ਤਾਂ ਮਸ਼ੀਨ ਦੀ ਡਰੇਨ ਪਾਈਪ ਉਤਾਰ ਦੇਣ ਲੱਗੇ ਆ। ਮਸ਼ੀਨ ਓਕੇ ਹੋ ਗਈ, ਠੀਕ ਹੈ ਜੀ। ਧੰਨਵਾਦ ਜੀ।